सारिया मेडिसिन दी दवाइयां दर्द दी गोलियां मेडिसिन किट हवाला पंप रहेगा जी रखे हुआ पेट्रोल की बोतल ते ट्यूबलैस टायर का मैं पेंचर भी ला दिना जी। मन दे विच ये चीज़ आई कि वह कम करिए जो मतलब रातां नूं जिहड़े लोग परेशान हुंदे ने कोई नहीं करदा पर जदों तो करन लग्गा 150-200 बंदे की हैल्प करी आ ते दुआवां लईआं ने उस परिवार ने इन्नियां दुआवां मेरे परिवार लई दित्तियां ने ते मैं करोड़पति वह बंदा घट आ जो मैनूं अज दुआवां नाल अमीर आ मैं खुश हाँ बहुत खुश हाँ जी दुआवां नाल। जो तो मैं मनुखता की सेवा कर लग्या तो लोग मैं सवाल करते कि 10-12 हज़ार रुपये के ना तू जो काम कर लग्या हो सकता तेरा कोई पैसे का लालच आ तू किसी को कोई मदद ये गलत है जी। मैं कदे भी किसी को यह नहीं दसदा कि किन्ने का पेट्रोल पैंदा कि मेडिसिन आँदी है क्योंकि मैं नहीं शो करता जो करता परमात्मा अपने आप हल करता। मेरी वाइफ ने काम करना स्टार्ट करता रातों मेरे आने तक भी वो सूट सिलाई करी जाती है कि नहीं जी तुम ये सेवा जारी रखनी है मैं थोड़े नाल मोढ़े नाल मोढ़ा ला के साथ दूंगी घर का खर्चा चलाऊंगी। जदों भी वीरे रोड के उपर तुहानू कोई परेशान वीर मिले तो 2 मिनट जिंदगी दे पल कढ के कार स्कूटर मोटरसाइकिल जरूर रोकया करो। मेरा खुद 3 महीने पहले एक्सीडेंट हो गया थी मैंने किसी ने चक्के नहीं सिर फट गया टांके लवाए हस्पताल गया भरावो मैं तरले पारे की फुटपाथ पर खड़ा वीरे किसी ने नहीं चक्या भरावो मैं आप खुद बाइक चला के इसे बाइक के उपर हॉस्पिटल गया टांके लवाए तो मैं उदों का मैसेज लाना वीरे 2 मिनट जिंदगी दे कढ के किसी लिए रुक जाया करो। मैं मलेरकोटला तो लुधियाना पटियाला नाभा संगरूर धूरी खन्ना दराहा मैनू चाहे 200 किलोमीटर तो होना जी पर परिवार के कोई मुसीबत रात को खड़ा जी मैं सवेरे 7 बजे तो शाम के 7 बजे तक करना एक प्राइवेट जॉब शाम के 7 बजे तो 12 बजे तक करता मैं मनुखता की सेवा तो करता रहूँगा पूरी ईमानदारी। तुसी मलेरकोटला तो लुधियाने आए हो पेट्रोल भी लग्या होना है होर भी खर्चा होंगे 100-100 तरह के खर्चे होंगे है खर्चा कौन करूगा जो 10-12 हज़ार रुपया तनख्वाह है घर मसा चलता वेद तो तुसी आ खर्चा कोई फंडिंग वगैरह हैगी कि नहीं नहीं कितों कोई फंडिंग नहीं हैगी ना ही मैं किसी तो कोई हाथ अड्डिया कोई विधायक तो ज किसी भी वीर भरा तो कोई भी मैनू कहता फोन बहुत बहुत दूरों दूर आते हैं कि तुहाडी हैल्प करांगे पर मैं किसी को कहता नहीं पर मेरा परमात्मा रखे सुख तो मेरा खर्चा चली जाता। कोई यह जहाँ नहीं मन के मैं एदी ही मदद करनी है एदी नहीं करनी। हाँ जी ये तुहाडा सवाल बहुत वधिया तो यही सवाल मैं करदा कि वीर जी कदे भी जात पात नूं लैके लड़ाई ना करो क्योंकि जदों शमशाद अली भरा जदों रोड के उपर निकलता रात नूं मैं वह नहीं देखता कि कहड़ी जात का बंदा कितने सट वेट लगी है किनू ब्लड की लोड़ है या कहड़ी कास्ट का बंदा पिया नहीं जी मैं सारे नूं इक्को ही रिक्वेस्ट करदा कि इस जात पात नूं छड्ड के आपसी भाईचारा बना के रखो कदे भी इस चीज़ नूं ना लड़ो मेरे वीरो। लुधियाना हाईलाइट्स देख रहे सारे दर्शकों का स्वागत है मैं विशाली शर्मा। अज के समय के जिथे हर कोई कह सकते हैं कि किसी की मदद करन तो डरता है कतराता है कि किते उन्हां दा किसी पुलिस केस के नाम ना आ जाए किसी तरह की गलत थां दे विच इनवॉल्वमेंट ना हो जाए जिसके करके हर कोई बंदा डरता है किसी की भी मदद करन तो पर अज असीं तुहानूं अजिहे शख्स के नाल मिलाना चाहवांगे जो कि मलेरकोटला तो ने ते आंदे जांदे राहगीरां की मदद करते हैं आओ तो मिला दें। सत श्री अकाल जी। सत श्री अकाल जी सारे सलाम वालेकुम प्यार भरी। हाँ जी तुहाडा नाम सर? मेरा नाम है जी शमशाद अली। साडा फर्ज मनुखता की सेवा मलेरकोटला तो मैं मार्च के काम स्टार्ट किया अज मैं पूरे 5 महीने हो चुके हैं जी। मैं रस्ते दे विच मतलब मलेरकोटला कल्ले तो नहीं काम करता मैं मलेरकोटला तो लुधियाना पटियाला नाभा संगरूर धूरी खन्ना दराहा मैनू चाहे 200 किलोमीटर तो होना जी पर परिवार के कोई मुसीबत रात को खड़ा जी मैं सवेरे 7 बजे तो शाम के 7 बजे तक करता एक प्राइवेट जॉब शाम के 7 बजे तो 12 बजे तक करता मैं मनुखता की सेवा तो करता रहूँगा पूरी ईमानदारी। तुसी कह रहे हो कि तुसी जॉब करते हो सवेरे तो शामी 7 बजे तो लैके सवेरे 7 बजे तो शाम के 7 बजे तक जी सेवा करते हो कदों तो करते हो? वो मैं रात के 7 बजे तो लैके रात के 12 बजे तक जी। रात के 12 बजे तक ते उस तो बाद रेस्ट अगले दिन फिर जॉब ते अगले दिन फिर जॉब ते जी। की मिलता तुहानू एवें करके? सब तो बड़ा सुकून दुआवां अरदासां क्योंकि जिहड़ा पैसा वो तो हर एक इंसान को किसी को ज़्यादा किसी को घट है पर जिहड़ियां दुआवां अरदासां ने ये अज के समय के बहुत घट लोग ये चीज़ सेवा करते हैं पर मैं बहुत दूर दूर तक सफ़र किया 3 मेरे बच्चे ने वाइफ के नाल बाइक के उपर सफ़र किया कदे चंडीगढ़ कदे जीरकपुर मरिंडा रस्ते दे विच अक्सर देखते कोई फेट मार के किसी नूं सिट गया कोई सैकल स्कूटर दे कोई 2-2 बच्चे लई मेरी भैन तुरी जाती है पर उस टाइम मेरा मन इन्ना करे कि क्यों ना मैं इस भैन की हैल्प करा पर मजबूर हुंदा सी मैं घरे आके भी मैनूं नींद
नहीं आती सी, काश मैं वापस चला जावां, पता नहीं वो कित्थे पहुंचे होणगे, कित्थे जांदे होणगे, की गलबात हो, पर मैं उदो मजबूर सी कुछ पैसे दे हालात घर दे हालात नूं लैके। जदों मैं इस काबिल होया तो मैं एक सौंह खा ली कि मैं ये जदों काम स्टार्ट किया मैं पूरी जदों तक मेरे सह चलते हैं मैं मनुखता की सेवा हर एक मेन रोड के उपर चलते राहगीर की सेवा करता रहूँगा जी। ਤੁਹਾਡੇ ਜਿਵੇਂ ਫੈਮਿਲੀ 'ਚ ਕੋਈ ਹੋਰ ਕਮਾਨ ਵਾਲਾ ਮੈਂਬਰ ਹੈਗਾ? ਨਹੀਂ ਕੋਈ ਨਹੀਂ, ਜਦੋਂ ਤੋਂ ਮੈਂ ਮਨੁੱਖਤਾ ਦੀ ਸੇਵਾ ਕਰਨ ਲੱਗਿਆ ਤੇ ਲੋਕ ਮੈਨੂੰ ਸਵਾਲ ਕਰਦੇ ਕਿ 10-12 ਹਜ਼ਾਰ ਰੁਪਏ ਦੇ ਨਾਲ ਤੂੰ ਜਿਹੜਾ ਕੰਮ ਕਰਨ ਲੱਗਿਆ, ਹੋ ਸਕਦਾ ਤੇਰਾ ਕੋਈ ਪੈਸੇ ਦਾ ਲਾਲਚ ਆ, ਤੂੰ ਕਿਸੇ ਤੋਂ ਕੋਈ ਮਦਦ, ਇਹ ਗਲਤ ਆ ਜੀ। ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਦੱਸਦਾ ਕਿ ਕਿੰਨੇ ਦਾ ਪੈਟਰੋਲ ਪੈਂਦਾ, ਕਿਹੜੀ ਮੈਡੀਸਨ ਆਉਂਦੀ ਆ, ਕਿਉਂਕਿ ਮੈਂ ਨਹੀਂ ਸ਼ੋਅ ਕਰਦਾ, ਜੋ ਕਰਦਾ ਪ੍ਰਮਾਤਮਾ ਆਪਣੇ ਆਪ ਹੱਲ ਕਰਦਾ। ਮੇਰੀ ਵਾਈਫ ਨੇ ਕੰਮ ਕਰਨਾ ਸਟਾਰਟ ਕਰਤਾ, ਰਾਤਾਂ ਨੂੰ ਮੇਰੇ ਆਉਣ ਤੱਕ ਵੀ ਉਹ ਸੂਟ ਸਿਲਾਈ ਕਰੀ ਜਾਂਦੀ ਆ ਕਿ ਨਹੀਂ ਜੀ ਤੁਸੀਂ ਇਹ ਸੇਵਾ ਜਾਰੀ ਰੱਖਣੀ ਆ, ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਊਂਗੀ, ਘਰ ਦਾ ਖਰਚਾ ਚਲਾਉਂਗੀ ਤੇ ਆਪਾਂ ਕਿਸੇ ਕੋਲੇ ਹੱਥ ਨਹੀਂ ਅੱਡਦੇ, ਨਾ ਹੀ ਆਪਾਂ ਕਿਸੇ ਨੂੰ ਆਪਣੇ ਕੋਈ ਮਨ ਚ ਲਾਲ ਚਾਈ। ਤੁਸੀਂ ਇਹ ਸਭ ਕਰ ਰਹੇ ਹੋ ਕਿਤੇ ਨਾ ਕਿਤੇ ਅੱਜ ਕੱਲ ਬਣਿਆ ਹੋਇਆ ਕਿ ਫੇਮਸ ਹੋਣ ਦਾ ਤਰੀਕਾ, ਕਿ ਫੇਮਸ ਹੋਣਾ ਹੈ ਕੁਝ ਇਹੋ ਜਿਹਾ ਕਰ ਲਓ ਕਿ ਲੋਕਾਂ ਦੀ ਸਿੰਪਥੀ ਮਿਲ ਜਾਵੇ, ਕਿਤੇ ਇਹੋ ਜਿਹਾ ਕੁਛ ਤਾਂ ਨਹੀਂ ਕਰ ਰਹੇ? ਦੇਖੋ ਜੀ, ਇਹ ਤਾਂ ਜਾਣਦਾ ਪਰਮਾਤਮਾ ਖੁਦਾ ਅੱਲਾ ਬੰਦ ਕਰੀਮ ਜਿਹਨੇ ਮੈਨੂੰ ਇਹ ਮਤਲਬ ਮੇਰੇ ਦਿਮਾਗ 'ਚ ਆਈ ਹੈ। ਲੱਖਾਂ ਕਰੋੜੀਆਂ ਦੋਨਾਂ ਦੁਨੀਆ 'ਚ ਲੱਖਾਂ ਕਰੋੜ ਲੋਕ ਵੱਸਦੇ ਨੇ, ਪਰ ਮੈਨੂੰ ਕਿਉਂ ਆਵਾਜ਼ ਪਈ? ਮੈਂ 3-4 ਸਾਲ ਤੋਂ ਕਦੇ ਹਾਦਰ ਸ਼ੇਖ ਬਾਬਾ ਜੀ ਦਰਗਾਹ 'ਤੇ ਲੰਗਰ ਲਾਉਂਦਾ, ਕਦੇ ਮੈਂ ਪਾਣੀ ਦੀ ਛਬੀਲ ਲਾਉਂਦਾ, ਮੈਂ ਇਹੋ ਜਿਹੇ ਕੰਮ ਬਹੁਤ ਕਰਦਾ ਰਿਹਾ। ਮਨ ਦੇ ਵਿੱਚ ਇਹ ਚੀਜ਼ ਆਈ ਕਿ ਉਹ ਕੰਮ ਕਰੀਏ ਜੋ ਮਤਲਬ ਰਾਤਾਂ ਨੂੰ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ ਕੋਈ ਨਹੀਂ ਕਰਦਾ, ਪਰ ਜਦੋਂ ਤੋਂ ਕਰਨ ਲੱਗਿਆ 150-200 ਬੰਦੇ ਦੀ ਹੈਲਪ ਕਰੀ ਆ ਅਤੇ ਦੁਆਵਾਂ ਲਈਆਂ ਨੇ, ਉਸ ਪਰਿਵਾਰ ਨੇ ਇੰਨੀਆਂ ਦੁਆਵਾਂ ਮੇਰੇ ਪਰਿਵਾਰ ਲਈ ਦਿੱਤੀਆਂ ਨੇ ਅਤੇ ਮੈਂ ਕਰੋੜਪਤੀ ਉਹ ਬੰਦਾ ਘੱਟ ਆ ਜੋ ਮੈਨੂੰ ਅੱਜ ਦੁਆਵਾਂ ਨਾਲ ਅਮੀਰ ਆ। ਮੈਂ ਖੁਸ਼ ਹਾਂ, ਬਹੁਤ ਖੁਸ਼ ਹਾਂ ਜੀ ਦੁਆਵਾਂ ਨਾਲ। ਤੁਸੀਂ ਮਲੇਰਕੋਟਲਾ ਤੋਂ ਆਏ ਹੋ, ਰਸਤੇ ਦੇ ਵਿੱਚ ਸਾਨੂੰ ਮਿਲੇ ਹੋ, ਇਸ ਤੁਸੀਂ ਕਿਹਾ 7 ਵਜੇ ਤੁਹਾਡਾ ਕੰਮ ਜਿਹੜੀ ਸੇਵਾ ਸਟਾਰਟ ਹੋ ਜਾਂਦੀ ਹੈ, ਹਲੇ 7 ਵਜੇ ਨਹੀਂ 6 ਵੀ ਨਹੀਂ ਵਜੇ, ਤੇ ਤੁਸੀਂ ਇੱਥੇ ਲੁਧਿਆਣੇ 'ਚ ਕੀ ਕਰ ਰਹੇ? ਆਪਣੇ ਇੱਕ ਨਾ ਸਾਡੇ ਰਿਸ਼ਤੇਦਾਰਾਂ ਦਾ ਜਵਾਕ ਮਤਲਬ ਮਾਡਲ ਟਾਊਨ ਦੀਪ ਹਸਪਤਾਲ ਆ ਜੀ ਆਪਣੇ ਲੁਧਿਆਣੇ, ਉੱਥੇ ਐਡਮਿਟ ਆ 3 ਦਿਨਾਂ ਤੋਂ। ਮੈਂ ਸੋਚਿਆ ਕਿਉਂ ਨਾ 7 ਵਜੇ ਤੋਂ ਬਾਅਦ ਜਾਵਾਂਗੇ, ਕਈ ਵਾਰ ਚਲੋ ਰੋਟੀ ਪਾਣੀ ਬਣਵਾ ਕੇ ਲੈ ਕੇ ਆਇਆ, ਨਾਲ ਬੇਟਾ ਮੇਰਾ ਅੱਜ ਉਹਦੇ ਕੋਲ ਛੱਡ ਕੇ, ਮੈਂ ਕਿਹਾ 1-2 ਘੰਟੇ ਲਾਵਾਂਗੇ ਤੇ ਆਉਂਦੇ ਹੋਏ ਨਾਲੇ ਰਾਊਂਡ ਨਿਕਲ ਜੂਗਾ, ਤੇ ਮੈਂ ਅੱਜ ਜਲਦੀ ਤਾਂ ਚੱਲਿਆ ਸੀਗਾ, ਉਹਨਾਂ ਨੂੰ ਕੋਈ ਬਲੱਡ ਦੀ ਲੋੜ ਆ ਜਾਂ ਕੋਈ ਮੈਡੀਸਨ ਦੀ ਲੋੜ ਆ, ਨਾਲੇ ਡਾਕਟਰ ਟੀਮ ਨੂੰ ਮਿਲਣ ਚੱਲਿਆ ਸੀਗਾ, ਅੱਜ ਮੈਂ ਦੀਪ ਹਸਪਤਾਲ ਚੱਲਿਆ ਜੀ। ਜਾਣ ਪਛਾਣ ਹੈ, ਫਰੈਂਡ ਸਰਕਲ ਹੈ ਜਾਂ ਅਨਨੋਨ ਹੈ ਜਿਨ੍ਹਾਂ ਨੂੰ ਮਿਲਣ ਚੱਲੇ ਹੋ? ਨਹੀਂ ਨਹੀਂ, ਜਾਣ ਪਛਾਣ ਆਪਣੇ ਪੜੋਸੀ ਨੇ, ਜਿੱਥੇ ਮੈਂ ਰਹਿਣਾ ਮਲੇਰਕੋਟਲਾ ਇੱਕ ਕਸਬੇ ਦੇ ਵਿੱਚ, ਉੱਥੇ ਮਤਲਬ ਪੜੋਸੀ ਨੇ, 3 ਦਿਨਾਂ ਤੋਂ ਬੱਚਾ ਐਡਮਿਟ ਆ। ਜੇ ਮੈਂ ਉੱਥੇ ਨਹੀਂ ਜਾਂਦਾ ਤਾਂ ਲੋਕ ਗੱਲਾਂ ਕਰਦੇ ਨੇ ਕਿ ਮਨੁੱਖਤਾ ਦੀ ਸੇਵਾ ਕਰਦਾ ਤੇ ਸਾਡਾ ਬੇਟਾ 3 ਦਿਨਾਂ ਦਾ ਬੱਚਾ 6 ਸਾਲ ਦਾ ਉੱਥੇ ਐਡਮਿਟ ਆ, ਕਿ ਉਹਨਾਂ ਦਾ ਪਤਾ ਕਿਉਂ ਨਹੀਂ ਲੈਣ ਜਾਂਦਾ ਤੇ ਲੁਧਿਆਣੇ ਦਾ 3-4 ਵਾਰ ਜਾਂਦਾ ਰਹਿੰਦਾ, ਤੇ ਇਸ ਕਰਕੇ ਮੈਂ ਰੋਟੀ ਪਾਣੀ ਬਣਵਾਇਆ ਜੋ ਵੀ ਹੈਗਾ ਉਸ ਲਈ, ਨਾਲੇ ਮਦਦ ਮਤਲਬ ਉਹਨਾਂ ਦੀ ਹੈਲਪ ਕਰਨ ਚੱਲਿਆ ਕੁਛ ਨਾ ਕੁਛ, ਜੇ ਬਲੱਡ ਦੀ ਲੋੜ ਆ ਡਾਕਟਰ ਸਾਹਿਬ ਨਾਲ ਵੀ ਗੱਲ ਕਰਾਂਗੇ ਤੇ ਅੱਜ ਉਹਦਾ ਪਤਾ ਵੀ ਲੈਣ ਚੱਲਿਆ ਜੀ। ਤੁਸੀਂ ਮਲੇਰਕੋਟਲਾ ਤੋਂ ਲੁਧਿਆਣੇ ਆਏ ਹੋ, ਪੈਟਰੋਲ ਵੀ ਲੱਗਿਆ ਹੋਣਾ, ਹੋਰ ਵੀ ਖਰਚਾ ਹੁੰਦਾ, 100 ਤਰ੍ਹਾਂ ਦੇ ਖਰਚੇ ਹੁੰਦੇ ਆ, ਖਰਚਾ ਕੌਣ ਕਰੂਗਾ? ਜੇ 10-12 ਹਜ਼ਾਰ ਰੁਪਇਆ ਤਨਖਾਹ ਹੈ, ਘਰ ਮਸਾ ਚੱਲਦਾ ਉਹਦੇ ਨਾਲ, ਤਾਂ ਤੁਸੀਂ ਆਹ ਖਰਚਾ ਕੋਈ ਫੰਡਿੰਗ ਵਗੈਰਾ ਹੈਗੀ ਕਿਤੋਂ? ਨਹੀਂ ਨਹੀਂ, ਕਿਤੋਂ ਕੋਈ ਫੰਡਿੰਗ ਨਹੀਂ ਹੈਗੀ, ਨਾ ਹੀ ਮੈਂ ਕਿਸੇ ਤੋਂ ਕੋਈ ਹੱਥ ਅੱਡਿਆ, ਕੋਈ ਵਿਧਾਇਕ ਤੋਂ ਜਾਂ ਕਿਸੇ ਵੀ ਵੀਰ ਭਰਾ ਤੋਂ, ਕੋਈ ਵੀ ਮੈਨੂੰ ਕਹਿੰਦਾ ਫੋਨ ਬਹੁਤ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਕਿ ਤੁਹਾਡੀ ਹੈਲਪ ਕਰਾਂਗੇ, ਪਰ ਮੈਂ ਕਿਸੇ ਨੂੰ ਕਹਿੰਦਾ ਨਹੀਂ, ਪਰ ਮੇਰਾ ਪਰਮਾਤਮਾ ਰੱਖੇ ਸੁੱਖ ਅਤੇ ਮੇਰਾ ਖਰਚਾ ਚੱਲੀ ਜਾਂਦਾ। ਜਿੱਥੇ ਮੈਂ ਕੰਮ ਕਰਦਾ ਉਸ ਮੇਰੇ ਸਰ ਨੇ ਜੋ MD ਨੇ ਅਚਿੰਤ ਕੁਮਾਰ ਗੋਇਲ ਦਾ ਟਰੈਕਰ ਇੰਸਟੀਚਿਊਟ 'ਚ ਮਲੇਰਕੋਟਲਾ ਮੈਂ ਕੰਮ ਕਰਦਾ, ਉਹ ਕਹਿੰਦਾ ਕਿ ਪੈਟਰੋਲ ਜਿਹੜਾ ਹੈਗਾ ਤੂੰ ਮੇਰੇ ਕਿੰਨੀ ਹੋਊਗਾ, ਕਿ ਤੂੰ ਆਪਣਾ ਕੰਮ ਕਰ, ਸੇਵਾ ਕਰ, ਜੋ ਤੇਰਾ ਤੇਲ ਲੱਗੂਗਾ 4 ਹਜ਼ਾਰ ਦਾ 5 ਹਜ਼ਾਰ ਦਾ ਉਹ ਮੈਂ ਪਵਾਇਆ ਕਰੂੰਗਾ ਜੀ, ਉਹਦਾ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਪਹਿਲਾਂ ਤਾਂ ਤੁਸੀਂ ਸਾਨੂੰ ਦਿਖਾ ਦਿਓ ਕਿ ਤੁਹਾਡੀ ਕਿੱਟ ਦੇ ਵਿੱਚ ਤੁਹਾਡਾ ਕੀ ਹੈ, ਸਮਾਨ ਕਿਸ ਤਰ੍ਹਾਂ ਤੁਸੀਂ ਮਦਦ ਕਰਦੇ ਹੋ? ਮੇਰੇ ਕੋਲ ਮੈਡੀਸਨ ਦੀ ਕਿੱਟ ਹੁੰਦੀ ਹੈ ਜੀ, ਸਾਰਾ ਜੈਕਟ ਟੂਲ ਪਾਨੇ, ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਉਹ ਦਿਖਾਣ ਆ ਕੇ, ਸਾਰੀਆਂ ਮੈਡੀਸਨ ਦੀਆਂ ਦਵਾਈਆਂ, ਦਰਦ ਦੀਆਂ ਗੋਲੀਆਂ, ਮੈਡੀਸਨ ਕਿੱਟ, ਹਵਾ ਵਾਲਾ ਪੰਪ ਰਹੇਗਾ ਜੀ ਰੱਖਿਆ ਹੋਇਆ, ਤੇ ਪੈਟਰੋਲ ਦੀ ਬੋਤਲ, ਤੇ ਟਿਊਬਲੈਸ ਟਾਇਰ ਦਾ ਮੈਂ ਪੈਂਚਰ ਵੀ ਲਾ ਦਿੰਦਾ ਜੀ। ਹਵਾ ਪੰਪ ਭਰਨ ਵਾਲਾ ਕੀ ਸਿਸਟਮ ਹੈ? ਹਾਂਜੀ ਹਾਂਜੀ, ਹਵਾ ਵਾਲਾ ਪੰਪ ਜੋ ਕਿ ਅਕਸਰ ਕੋਈ ਵੀ ਸਕੂਟਰ ਮੋਟਰਸਾਈਕਲ ਖੜਾ ਜੀ, ਅਤੇ ਐਕਟਿਵਾ ਜ਼ਿਆਦਾਤਰ ਅੱਜ ਕੱਲ੍ਹ ਚੱਲਦੀ ਨੇ, ਉਹਨਾਂ ਦੇ ਪਲੱਗ ਵਗੈਰਾ, ਮੈਂ ਛੋਟੀ ਮੋਟੀ ਮੁਰੰਮਤ, ਕਾਰ ਠੰਡੀ ਗਰਮ ਹੋ ਗਈ, ਮਤਲਬ ਮੈਂ ਵੱਧ ਤੋਂ ਵੱਧ ਰਿਪੇਅਰ ਕਰ ਲੈਂਦਾ ਜੀ ਹਰੇਕ ਚੀਜ਼ ਦੀ। ਪੈਟਰੋਲ ਵੀ ਰੱਖਿਆ ਹੋਇਆ ਤੁਸੀਂ? ਪੈਟਰੋਲ ਦੀ ਬੋਤਲ ਰੱਖੀ ਹੋਈ ਹੈ ਜੀ, ਕੋਈ ਪੈਟਰੋਲ ਰਾਹਗੀਰ ਦਾ ਖਤਮ ਹੋ ਜਾਂਦਾ ਜੀ, ਨਹੀਂ ਤਾਂ ਆਪਣੇ ਮੋਟਰਸਾਈਕਲ 'ਚੋਂ ਕੱਢ ਕੇ ਦੇ ਦਿੰਦੇ ਹਾਂ ਜੀ, ਸਾਰਾ ਕੁਛ ਲੈ ਕੇ ਨਿਕਲਦਾ ਜੀ ਮੈਂ। ਫਸਟ ਏਡ ਵੀ ਹੈ? ਸਾਰਾ ਕੁਛ ਹੈਗਾ ਜੀ ਮੇਰੇ ਕੋਲ। ਮਕਸਦ ਕੀ ਹੈ ਆਖਿਰਕਾਰ ਇਹ ਸਭ ਚੀਜ਼ਾਂ ਕਰਨ ਦਾ? ਮਕਸਦ ਹੈਗਾ ਜੀ, ਜੋ ਮੇਰੇ ਭਰਾ ਮੇਰੇ ਵੀਰ ਮੇਰੀ ਵੀਡੀਓ ਦੇਖਦੇ ਨੇ ਮੈਨੂੰ ਮਾਫ਼ ਕਰਿਓ, ਮੈਂ ਨਸ਼ੇ ਨੂੰ ਲੈ ਕੇ ਚੱਲਦਾ ਕਿ ਜਿਹੜੇ ਵੀਰ ਅੱਜ ਮੇਰੇ ਭਰਾ ਨੌਜਵਾਨ ਨਸ਼ੇ ਦੀ ਮਤਲਬ ਲਾਗਤ ਦੇ ਵਿੱਚ ਲੱਗੇ ਹੋਏ ਨੇ ਉਹ ਪੁੱਠੇ ਕੰਮਾਂ ਨੂੰ ਪੈ ਗਏ, ਮੈਂ ਕਹਿੰਦਾ ਮੇਰੇ ਭਰਾ ਮੇਰੀ ਵੀਡੀਓ ਦੇਖਣ, ਮੈਨੂੰ ਮਿਲਣ, ਮੇਰੇ ਨਾਲ ਗੱਲਾਂ ਕਰਨ, ਅਤੇ ਉਹਨੂੰ ਇਹ ਵੀ ਸਿੱਖਿਆ ਮਿਲੇ ਕਿ ਉਹ ਜਿਹੜਾ ਟਾਈਮ ਆਪਣੇ ਮਤਲਬ ਇਹ ਬੁਰੇ ਕੰਮਾਂ 'ਚ ਬਿਤਾਉਂਦੇ ਨੇ ਕਿਉਂ ਨਾ ਉਹ ਮਨੁੱਖਤਾ ਦੀ ਸੇਵਾ ਕਰਨ ਮੇਰੇ ਵਾਂਗੂ। ਹਰ ਇੱਕ ਪਿੰਡਾਂ ਸ਼ਹਿਰਾਂ ਦੇ ਫੋਨ ਆ ਰਹੇ ਨੇ, ਬਹੁਤ ਮਨ ਨੂੰ ਖੁਸ਼ੀ ਮਿਲਦੀ ਆ ਕਿ ਭਰਾ ਅਸੀਂ ਵੀ ਅੱਜ ਇਹ ਕੰਮ ਕਰਨ ਲੱਗੇ ਹਾਂ, ਅਤੇ ਤੈਨੂੰ ਦੇਖ ਕੇ
ਦਾ ਮੈਸੇਜ ਆ ਕਿ ਵੀਰੇ ਮਤਲਬ ਨਸ਼ਾ ਨਾ ਕਰੋ, ਆਪਣੀ ਮਾਂ ਪਿਓ ਕਿ ਨਹੀਂ ਦੇਖੋ ਜੋ ਤੁਹਾਨੂੰ ਪਾਲਦੀ ਆ ਪੇਟ 'ਚ ਰੱਖ ਕੇ ਹੈ ਨਾ ਜਨਮ ਦਿੰਦੀ ਆ, ਅਤੇ ਉਹਨਾਂ ਦੇ ਸੁਪਨੇ ਹੁੰਦੇ ਨੇ ਵੱਡੇ ਕਿ ਸਾਡਾ ਪੁੱਤ ਆਹ ਕਰੂ ਆਹ ਕਰੂ, ਤਾਂ ਤੁਸੀਂ ਨਸ਼ਿਆਂ 'ਚ ਪੈ ਜਾਂਦੇ ਹੋ, ਨਸ਼ਾ ਨਾ ਕਰੋ ਬੁਰੀ ਗੱਲ ਆ, ਮੈਂ ਉਹਨਾਂ ਨੂੰ ਮਤਲਬ ਮੇਰਾ ਮੈਸੇਜ ਇਹੀ ਹੈ ਜੀ। ਤੁਸੀਂ ਜਿਸ ਹਿਸਾਬ ਤੁਹਾਡੇ ਨਾਮ ਤੋਂ ਪਤਾ ਚੱਲਦਾ ਕਿ ਤੁਸੀਂ ਮੁਸਲਿਮ ਕਮਿਊਨਿਟੀ ਤੋਂ ਬਿਲੋਂਗ ਕਰਦੇ ਹੋ, ਕੋਈ ਇਹੋ ਜਿਹਾ ਤਾਂ ਨਹੀਂ ਮਨ ਦੇ ਵਿੱਚ ਕਿ ਮੈਂ ਇਹਦੀ ਹੀ ਮਦਦ ਕਰਨੀ ਹੈ, ਇਹਦੀ ਨਹੀਂ ਕਰਨੀ? ਹਾਂਜੀ, ਇਹ ਤੁਹਾਡਾ ਸਵਾਲ ਬਹੁਤ ਵਧੀਆ, ਅਤੇ ਇਹੀ ਸਵਾਲ ਮੈਂ ਕਰਦਾ ਕਿ ਵੀਰ ਜੀ ਕਦੇ ਵੀ ਜਾਤ ਪਾਤ ਨੂੰ ਲੈ ਕੇ ਲੜਾਈ ਨਾ ਕਰੋ, ਕਿਉਂਕਿ ਜਦੋਂ ਸ਼ਮਸ਼ਾਦ ਅਲੀ ਭਰਾ ਜਦੋਂ ਰੋਡ ਦੇ ਉੱਪਰ ਨਿਕਲਦਾ ਰਾਤ ਨੂੰ, ਮੈਂ ਉਹ ਨਹੀਂ ਦੇਖਦਾ ਕਿ ਕਿਹੜੀ ਜਾਤ ਦਾ ਬੰਦਾ ਕਿੱਥੇ ਸੱਟ ਵੇਟ ਲੱਗੀ ਆ, ਕਿਹਨੂੰ ਬਲੱਡ ਦੀ ਲੋੜ ਆ, ਜਾਂ ਕਿਹੜੀ ਕਾਸਟ ਦਾ ਬੰਦਾ ਪਿਆ। ਨਹੀਂ ਜੀ, ਮੈਂ ਸਾਰਿਆਂ ਨੂੰ ਇੱਕੋ ਹੀ ਰਿਕੁਐਸਟ ਕਰਦਾ ਕਿ ਇਸ ਜਾਤਾਂ ਪਾਤਾਂ ਨੂੰ ਛੱਡ ਕੇ ਆਪਸੀ ਭਾਈਚਾਰਾ ਬਣਾ ਕੇ ਰੱਖੋ, ਕਦੇ ਵੀ ਇਹ ਚੀਜ਼ ਨੂੰ ਨਾਲ ਲੜੋ ਮੇਰੇ ਵੀਰੋ। ਜਦੋਂ ਕਿ ਆਪਾਂ ਹਸਪਤਾਲ ਦੇ ਵਿੱਚ ਜਾਂਦੇ ਹਾਂ, ਕੋਈ ਆਪਣਾ ਪੇਸ਼ੈਂਟ ਮਰੀਜ਼ ਦਾਖਲ ਹੁੰਦਾ, ਅਤੇ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਆ, ਉਸ ਟਾਈਮ ਆਪਾਂ ਟੈਨਸ਼ਨ ਦੇ ਵਿੱਚ ਹੁੰਦੇ ਹਾਂ, ਇਹ ਨਹੀਂ ਪਤਾ ਹੁੰਦਾ ਨਾਲ ਦੇ ਬੈੱਡ ਦੇ ਪਿਆ ਕਿਹੜਾ ਬੰਦਾ ਆਪਣਾ ਮਤਲਬ ਬਲੱਡ ਦੇ ਕੇ ਆਪਣੇ ਪੇਸ਼ੈਂਟ ਦੀ ਜਾਨ ਬਚਾ ਦੇ। ਦੋਸਤੋ, ਮਿੱਤਰੋ, ਭਰਾਵੋ, ਅਤੇ ਕਦੇ ਵੀ ਇਹ ਚੀਜ਼ ਨੂੰ ਨਾ ਲੈ ਕੇ ਚੱਲੋ, ਇਹਨੂੰ ਮਤਲਬ ਬਲੱਡ ਦਾ ਰੰਗ ਤਾਂ ਹਮੇਸ਼ਾ ਲਾਲ ਹੀ ਆ, ਹਰੇਕ ਦਾ ਖੂਨ ਇੱਕੋ ਹੀ ਹੈ। ਕਦੇ ਵੀ ਜਾਤਾਂ ਪਾਤਾਂ ਨੂੰ ਲੈ ਕੇ ਲੜੋ ਨਾ, ਕਦੇ ਵੀ ਲੜਾਈ ਝਗੜਾ ਨਾ ਕਰੋ, ਮਤਲਬ ਕਦੇ ਵੀ ਨਸ਼ਾ ਨਾ ਕਰੋ। ਵੀਰੇ, ਮੇਰੇ ਦੋ ਤਿੰਨ ਮੈਸੇਜ ਹਮੇਸ਼ਾ ਆਉਂਦੇ ਨੇ ਭਰਾਵੋ ਮੇਰੇ। ਵੀਰੇ, ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗੀ, ਕਈ ਵਾਰ ਇੱਦਾਂ ਹੁੰਦਾ ਕਿ ਆਪਾਂ ਕਿਸੇ ਦੀ ਹੈਲਪ ਵਾਸਤੇ ਵੀ ਪੁੱਛਦੇ ਹਾਂ ਤਾਂ ਉਹ ਕਹਿੰਦੇ ਕਿ ਸ਼ਾਇਦ ਕਿਤੇ ਚੋਰ ਨਾ ਹੋਵੇ ਜਾਂ ਕੁਛ, ਅਸੀਂ ਨੋਰਮਲੀ ਜੇ ਸਾਨੂੰ ਕੋਈ ਪੁੱਛਦਾ ਤਾਂ ਇੱਦਾਂ ਦੀ ਚੀਜ਼ਾਂ। ਮੈਂ ਕਹਿੰਦਾ ਜੀ, ਜ਼ਮਾਨਾ ਇੰਨਾ ਕੁ ਖਰਾਬ ਹੋ ਗਿਆ, ਬਿਲਕੁਲ ਤੁਹਾਡੀ ਗੱਲ ਸਹੀ ਹੈ ਮੈਡਮ। ਜਦੋਂ ਰੋਡ ਦੇ ਉੱਪਰ ਜਾਂਦੇ ਹਾਂ, ਪਹਿਲੀ ਗੱਲ ਤਾਂ ਮੇਰੀਆਂ ਪੋਸਟਾਂ 5 ਮਹੀਨੇ ਤੋਂ ਇੰਨੀਆਂ ਕੁ ਵਾਇਰਲ ਹੋ ਗਈਆਂ, ਤੁਹਾਡੇ ਵਰਗੇ ਭੈਣਾਂ ਭਰਾਵਾਂ ਨੇ ਇੰਨੀਆਂ ਕੁ ਵਾਇਰਲ ਕਰਤੀਆਂ, ਮੇਰੀ ਸ਼ਕਲ ਲੋਕਾਂ ਦੇ ਦਿਲਾਂ 'ਚ ਵੱਸ ਗਈ, ਮੇਰਾ ਚਿਹਰਾ ਮੇਰਾ ਫੇਸ ਲੋਕਾਂ ਨੂੰ ਪਤਾ ਲੱਗ ਗਿਆ, ਮੇਰੇ ਬਾਈਕ ਦੇ ਉੱਪਰ ਲਿਖਾਇਆ ਹਵਾ ਵਾਲਾ ਪੰਪ ਤੋਂ ਲੋਕ ਪਛਾਣ ਲੈਂਦੇ ਕਿ ਸ਼ਮਸ਼ਾਦ ਅਲੀ ਜਾਂਦਾ, ਲੋਕ ਰੋਕ ਕੇ ਸੈਲਫੀਆਂ ਲੈਂਦੇ ਆ, ਫੋਟੋਆਂ ਕਰਾਉਂਦੇ ਆ, ਬੜਾ ਮਨ ਨੂੰ ਸਕੂਨ ਮਿਲਦਾ। ਜਦੋਂ ਕਿਤੇ ਮਲੇਰਕੋਟਲਾ ਛੱਡ ਹੋਰ ਸ਼ੌਪ 'ਤੇ ਖੜਦੇ ਆ, ਕਿਤੇ ਲੋਕ ਕੁਰਸੀ ਛੱਡ ਕੇ ਖੜੇ ਹੁੰਦੇ ਆ, ਸ਼ਮਸ਼ਾਦ ਦੱਸ ਭਰਾ ਕੀ ਚਾਹੀਦਾ, ਚਾਹ ਪਾਣੀ, ਇੰਨੀ ਇੱਜ਼ਤ ਮੈਨੂੰ ਮਤਲਬ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਨਹੀਂ ਸੀ। ਨੰਬਰ 2 'ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਦੋਂ ਵੀ ਵੀਰੇ ਰੋਡ ਦੇ ਉੱਪਰ ਤੁਹਾਨੂੰ ਕੋਈ ਪਰੇਸ਼ਾਨ ਵੀਰ ਮਿਲੇ ਤਾਂ 2 ਮਿੰਟ ਜ਼ਿੰਦਗੀ ਦੇ ਪਲ ਕੱਢ ਕੇ ਕਾਰ ਸਕੂਟਰ ਮੋਟਰਸਾਈਕਲ ਜ਼ਰੂਰ ਰੋਕਿਆ ਕਰੋ। ਮੇਰਾ ਖੁਦ 3 ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਮੈਨੂੰ ਕਿਸੇ ਨੇ ਚੱਕੇ ਨਹੀਂ, ਸਿਰ ਫੜ ਗਿਆ, ਟਾਂਕੇ ਲਵਾਏ, ਹਸਪਤਾਲ ਗਿਆ ਭਰਾਵੋ, ਮੈਂ ਤਰਲੇ ਪਾਰੇ ਦੀ ਫੁੱਟਪਾਥ 'ਤੇ ਖੜਾ, ਵੀਰੇ ਕਿਸੇ ਨੇ ਨਹੀਂ ਚੱਕਿਆ ਭਰਾਵੋ, ਮੈਂ ਆਪ ਖੁਦ ਬਾਈਕ ਚਲਾ ਕੇ ਇਸੇ ਬਾਈਕ ਦੇ ਉੱਪਰ ਹੋਸਪਿਟਲ ਗਿਆ, ਟਾਂਕੇ ਲਵਾਏ, ਅਤੇ ਮੈਂ ਉਦੋਂ ਦਾ ਮੈਸੇਜ ਲਾਉਣਾ ਵੀਰੇ 2 ਮਿੰਟ ਜ਼ਿੰਦਗੀ ਦੇ ਕੱਢ ਕੇ ਕਿਸੇ ਲਈ ਰੁਕ ਜਾ ਕਰੋ। ਤੁਹਾਡੇ 2 ਮਿੰਟ ਕੱਢੇ ਹੋਏ ਕਿਸੇ ਦੀ ਜ਼ਿੰਦਗੀ ਜਾਨ ਬਚਾ ਸਕਦੇ ਨੇ, ਅਤੇ ਉਹ ਤੁਹਾਨੂੰ ਕਿੰਨੀਆਂ ਦੁਆਵਾਂ ਦੇਵੇਗਾ, ਅਤੇ ਉਹਦਾ ਪਰਮਾਤਮਾ ਖੁਦਾ ਅੱਲਾਹ ਤਾਲਾ ਜਾਣਦਾ ਜੀ। ਬਹੁਤ ਵਧੀਆ ਸੋਚ ਹੈ ਸ਼ਮਸ਼ੇਦ ਅਲੀ ਜੀ ਦੀ, ਜਿਵੇਂ ਆਉਂਦੇ ਜਾਂਦੇ ਰਾਹਗੀਰਾਂ ਦੀ ਮਦਦ ਕਰਦੇ ਨੇ, ਕਿ ਸਾਨੂੰ ਵੀ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ। ਸਾਨੂੰ ਨਹੀਂ ਪਤਾ ਸਾਡੇ 'ਤੇ ਕਿਹੜਾ ਵੇਲਾ ਮਾੜਾ ਆ ਜਾਣਾ ਹੈ, ਜਾਂ ਕਦੀ ਰੱਬ ਨਾ ਕਰੇ ਕੁਛ ਗਲਤ ਹੋਵੇ, ਤਾਂ ਉਸ ਵੇਲੇ ਅਸੀਂ ਤਾਂ ਹੀ ਉਮੀਦ ਕਿਸੇ ਤੋਂ ਕਰ ਸਕਦੇ ਹਾਂ ਜੇਕਰ ਅਸੀਂ ਕਿਸੇ ਦੀ ਮਦਦ ਕੀਤੀ ਹੋਵੇਗੀ। ਤਾਂ ਭਾਅ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਤਾਂ ਤੁਸੀਂ ਆਪਣਾ ਨੰਬਰ ਦੱਸ ਦਿਓ। ਹਾਂਜੀ ਹਾਂਜੀ, ਮੇਰਾ ਨਾਮ ਸ਼ਮਸ਼ਾਦ ਅਲੀ, ਸਾਡਾ ਫਰਜ਼ ਮਨੁੱਖਤਾ ਦੀ ਸੇਵਾ। ਮੇਰਾ ਮੋਬਾਈਲ ਨੰਬਰ ਹੈਗਾ 94-171-7-64-86। ਸ਼ਮਸ਼ਾਦ ਅਲੀ ਨਾਮ 'ਤੇ ਮੇਰੇ ਸਾਰੇ ਪੇਜ ਚੱਲਦੇ ਆ ਜੀ, ਸ਼ਮਸ਼ਾਦ ਅਲੀ ਸੋਸ਼ਲ ਵਰਕਰ, ਅਤੇ ਮੇਰਾ ਯੂਟਿਊਬ ਚੈਨਲ, ਉਹਦੇ ਉੱਪਰ ਮੈਂ ਵੀਡੀਓ ਪਾਉਂਦਾ ਰਹਿੰਦਾ, ਜੋ ਮੇਰੀ ਅੱਜ ਤੁਸੀਂ ਸੁਣੋਗੇ ਤੁਸੀਂ ਆਪ ਖੁਦ ਕਹੋਗੇ ਭਰਾਵੋ ਕਿ ਬਹੁਤ ਵਧੀਆ ਨੇ। ਜੇ ਤੁਹਾਨੂੰ ਵਧੀਆ ਲੱਗੇ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਸੁਣਿਓ ਵੀ, ਅਤੇ ਹਰੇਕ ਮਤਲਬ ਪੋਸਟਾਂ ਦੇ ਵੀਡੀਓ ਦੇ ਉੱਪਰ ਮੇਰਾ ਨੰਬਰ ਵਾਇਰਲ ਆ, 94-171-7-86। ਬਾਕੀ ਲੁਧਿਆਣੇ ਸ਼ਹਿਰ ਲਈ ਤਾਂ ਮੈਂ ਇੱਕ ਹੋਰ ਮਤਲਬ ਬਹੁਤ ਆ ਕਿ ਇਹ ਸਾਡੇ ਹਦਰ ਸ਼ੇਖ ਦੀ ਦਰਗਾਹ ਬਣੀ ਹੋਈ ਆ, ਸਾਰਾ ਲੁਧਿਆਣਾ ਤਕਰੀਬਨ ਉੱਥੇ ਆਉਂਦਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਅੱਜ ਮੇਰੀ ਇੰਟਰਵਿਊ ਹੋ ਰਹੀ ਹੈ, ਅਤੇ ਮੈਂ ਚੱਲਿਆ ਸੀ ਦੀਪ ਹਸਪਤਾਲ ਦੇ ਵਿੱਚੋਂ, ਅਤੇ ਰਸਤੇ ਦੇ ਵਿੱਚ ਭਾਅ ਜੀ ਮਿਲੇ, ਅਤੇ ਇਹਨਾਂ ਨੇ ਰੋਕਿਆ, ਮੈਂ ਬਹੁਤ ਮਤਲਬ ਰਿਸਪੈਕਟਡ ਇਹਨਾਂ ਦੀ ਵੀ, ਚਲੋ ਧੰਨਵਾਦ ਕਰਦਾ ਵੀਰਿਆਂ ਨੇ ਰੁਕੇ ਮੇਰੇ ਨਾਲ, ਮਤਲਬ ਇੰਟਰਵਿਊ ਕਰੀ, ਇਸ ਮੁਤਾਬਕ ਮੈਨੂੰ ਸਮਝਿਆ ਅਤੇ ਇੰਟਰਵਿਊ ਕਰੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਨੰਬਰ ਇਹਨਾਂ ਦਾ ਅਸੀਂ ਸਕਰੀਨ ਦੇ ਉੱਤੇ ਸ਼ੇਅਰ ਕਰ ਦਿੰਦੇ, ਤੁਸੀਂ ਦੇਖ ਸਕਦੇ ਹੋ ਨੰਬਰ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਸ਼ਾਮੀ 7 ਵਜੇ ਤੋਂ ਲੈ ਕੇ 12 ਵਜੇ ਤੱਕ ਅਵੇਲੇਬਲ ਨੇ ਇਹ, ਪਰ ਜੇ ਉਸ ਤੋਂ ਇਲਾਵਾ ਵੀ ਜੇ ਕਿਸੇ ਨੂੰ ਲੋੜ ਹੈ ਤਾਂ ਵੀ ਉਹ ਕੰਟੈਕਟ ਕਰ ਸਕਦਾ, ਜੇ ਪੋਸੀਬਲ ਹੋਇਆ ਤਾਂ ਇਹ ਮਦਦ ਜ਼ਰੂਰ ਕਰਨਗੇ।